ਇਹ ਜਨਾਬ ਤੂੜੀ ਅਸੀਂ ਝੰਗ ਤੋਂ ਮੰਗਾਈ ਸੀ। ਆ ਟੋਕਾ ਸਾਡਾ, ਇਹ ਸ਼ੈੱਡ ਹੈ ਸਾਡਾ 250 ਫੁੱਟ ਲੰਬਾ, 24 ਫੁੱਟ ਚੌੜਾ, ਦਰਮਿਆਨ 'ਚ ਖੁੱਲੀ है। साइडों से डंगर बन जाते हैं दोनों साइडा। बाहर का व्यू है साडा, गेट मेन, ट्रैक्टर है। यह साडा रिहायश पास एरिया है, बाथ स्टोर दफ्तर। वो बकरियां ने, ਇਹ ਸਾਡੇ ਬੱਚੇ ਨੇ ਜਿਹੜੇ ਅਸੀਂ ਗੋਸ਼ਤ ਵਾਸਤੇ ਤਿਆਰ ਕਰ ਰਹੇ ਹਾਂ। 4 ਮਹੀਨੇ 3 ਮਹੀਨੇ ਪ੍ਰੋਗਰਾਮ। ਉਹ ਪਰੇ ਕੁਛ ਗਾਈਆਂ ਨੇ, ਕੁਛ ਮੱਝਾਂ ਨੇ ਬੱਝੀਆਂ। ਇਹ ਸ਼ੈੱਡ ਦਾ ਬਾਹਰ ਦਾ ਵਿਊ ਹੈ। ਤਰਪਾਲਾਂ ਪਾਈਆਂ ਨੇ, ਸਹੀ ਨਹੀਂ ਆ ਰਹੀਆਂ ਨਜ਼ਰ। ਇਹ ਬੱਚੇ ਨੇ ਸਾਡੇ, ਇਹਨਾਂ ਨੂੰ ਅਸੀਂ ਕਾਫ ਸਟਾਰਟਰ ਸ਼ੁਰੂ ਕਰਾਇਆ ਥੋੜਾ ਥੋੜਾ। ਇਹਦਾ ਜੋ ਵਜ਼ਨ ਕੀਤਾ 98 ਕਿਲੋ ਹੋਇਆ। 2 ਮਾਹ ਦੀ ਉਮਰ ਹੈ। ਇਹਦੀ ਛਿੱਕੀ ਲਾ ਦਿੱਤੀ ਹੈ ਸ਼ਕੀਰ ਸਾਹਿਬ ਅਸੀਂ। ਇਹ ਹੁਣ ਹੌਲੀ ਹੌਲੀ ਮਾਰਨਾ ਵੀ ਸ਼ੁਰੂ ਕਰ ਦਿੱਤਾ ਇਹਨੇ। ਸਾਡਾ ਦਫ਼ਤਰ ਬਣਦਾ ਪਿਆ। ਇਹ ਸਟੋਰ ਹੈ ਵੱਡਾ। ਇਹ ਅਸੀਂ ਕੰਡਾ ਲਾਇਆ ਜਨਾਬ ਵੱਛੇ ਤੋਲਣ ਵਾਸਤੇ। ਇਹ ਬੱਕਰੀਆਂ ਨੇ, ਇਹ ਕੋਈ ਗਾਈਆਂ ਮੱਝਾਂ ਨੇ, ਪਿੱਛੇ ਬੱਚੇ नज़र आ रहे हैं। पिछला शैड है सारा। ਇਹ ਹਾਲਾਤ ਨੇ।